उदासीन आश्रम डेरा कुटिया साहब पिंड कुठाला जिला संगरूर विखे श्री मान स्वामी केवलानंद महाराज जी की सालाना वर्सी अस्थान के मौजूदा गद्दी नशीन महंत आत्मानंद जी देखरेख हेठ समूह नगर निवासियों नगर पंचायत और इलाके संगत सहयोग नाल बहुत ही श्रद्धा नाल मनाई गई। इस मौके अरंभे पाठां दे भोग पाए गए। देशों विदेशों तो बड़ी गिनती में संगत ने हाजरी भरिया। आओ तुहानू दर्शन कराने इस अस्थान दे। मरना चीत न आवे, मरना चीत न आवे, मरना चीत न आवे, मरना चीत न आवे, जिसके सिर ऊपर कैसा पावे, सो दुख कैसा पावे। मेरे राम राय, मेरे राम राय, मेरे राम राय, मेरे राम राय, तू संत का संत तेरे, तू संत का संत तेरे, तेरे सेवक को पाओ किछ नहीं, तेरे सेवक को पाओ किछ नहीं, जम नहीं आवे नेरे, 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 जिसके सिर ऊपर तू स्वामी, सो दुख कैसा पावे, सिर ऊपर तू स्वामी, सो दुख कैसा पावे, सो दुख कैसा पावे। जो तेरे रंग राते स्वामी, जो तेरे रंग राते स्वामी, तिनका जन्म मरण दुख नासा, तिनका जन्म मरण,
कोई भी इंसान जो निंदा करता है पापा का भागीदार बनता है। सो निंदा प्रथाई एक छोटी साखी जो कि बाबा श्री चंद महाराज संगतों को उपदेश देते हैं, फरमाते हैं कि एक फकीर जो कि भिक्षा लैन ली जो भ्रमण कर रहे सन, तो भ्रमण करते करते किसी राजे को चले गए। राजा अगे जो घोड़े के तबेले कम कर रहा सी, बड़ा दुखी सी राजा। साध संगत जी संतां ने जो कि भिक्षा मंगी, भिक्षाम दे क्या आख्या, तो साध संगत जी उस राजे ने दुखी हिरदे नाल दुखी मन नाल, क्योंकि पता नहीं किस बकारा विच उलझा गया सी राजा, उसने संतां दे बर्तन दे विच जो कटोरे दे विच घोड़ियां दी लिद पा दित्ती। साधु शांत सुभाअ दे हुंदे हन, शांति दे पहुंच हुंदे हन साधु जन। गुरमुखो जदों उस राजे ने वह बर्तन दे विच घोड़ियां दी लिद पाई तां साध संगत जी संत जन महात्मा अपनी कुटिया वल चले गए। समा बतीत होया, वह बर्तन दे विच जो कटोरे दे विच जो घोड़े की लिद पाई सी संतां ने कुटिया दे अगे जाके उन्हूं ढेरी ला दी, भाव सट दिता। तो कोई भी आपां दान पुन करदे आ ना साध संगत जी, समय पा के अपने दुगना तिगना पन प्राप्त होंदा। किसी भी तरह की आपां कोई वस्तु दान करिए, समा पा के आपां नूं वह अपना दुगना तिगना पन उहदा फल मिलदा। समा बतीत होया, कई साल बतीत होए, तो राजा घूमदा घूमदा संतां दी कुटिया कोल गया ते संतां नूं जाके बेनती की, महाराज जल छकना जल छकाओ। शिकार खेडदा खेडदा साध संगत जदों संतां दी कुटिया कोल जाके उस राजे ने जल दी इच्छा प्रकट की ते नाल ही घोड़ियां दी लिद देखी ते बड़ा हैरान होया। कहन लग्या, महाराज इत्थे कोई घोड़ियां दा कोई तवेला नहीं, कोई इत्थे कोई इस तरह का कोई भाव कोई घोड़े नहीं हैं, ये घोड़ियां दी लिद इत्थे की करदी है। संत कहन लगे, भाई एक समा सी असीं भिक्षा लैण लई गए सी, गजा करन लई गए सी, तां एक राजे ने सानू साडे बर्तन दे विच घोड़ियां दी लिद पा दित्ती। ये हुण दुगना तिगना जे फुल रहा भाव वध रहा है, लिद वध रही है, ये उसनू खानी पैनी है। जदों उसनू देखिया तो वह राजा कहन लग्या, तां मैं ही सी, मैं संतां नूं टिचर कीती, मखौल कीती, दुखी हिरदे नाल उह दान कीता, ते उह जिहड़ा जो घोड़ियां दी लिद सी इह तां हुण मैनूं ही खानी पैनी है। संतां नूं कहन लग्या, महाराज मैं माफ़ी चाहुंदा, मैं गुस्से दे विच आ के क्रोध दे विच आ के तुहाडे बर्तन दे विच मैं ही उह लिद पाई सी, ते महाराज दा हल की है, कृपा करो। ते राजा संत कहन लगे, राजन इह जो लिद है तैनूं खानी पैनी है, क्योंकि हाथी दान किया जिस भाव ना आपां दान करदे ना साध संगत जी, जिस दृष्टि ना आपां दान पुन करदे आ तां समा पा के उहदा फल आपां नूं प्राप्त हुंदा है। तां साध संगत जी इस कथा नूं मन विच वसायो, संतां दी संगत करके नाम जप के आपां संसार दे भाव सागर तों पार होना। बड़ा सुंदर इस कथा दे विच ज्ञान मिलना साध संगत जी, इस कथा तों जरूर मन विच वसायो, इस सिद्धां महापुरशां दे तप स्थान ते तुसीं पहुंचो, महापुरशां दी संगत कर रहे हो, सत्संग गुरबाणी नाल लग के अपने जीवन नूं सफल बना रहे हो। सानू कीड़ी तों वी मिलदा है, हर जीव तों, रुखां तों, कुदरत तों, जिथों भी ज्ञान मिले लै लेना चाहिए। एक सज्जन अपने स्थान ते बारे सानू कटी चित्रियां जदों मिलिया, वो कहन लग्या कि बाबा जी जो विच मास मिट्टी छक लेंदे ने, खा लेंदे ने, छक लेंदे भी कह दिंदे ने, डले कह दिंदे ने, कि ये खा लेना चाहिए भी। गुरबाणी का फरमान तो हरेक चीज के विच जीव है, पहला पानी जीव है, भाव जो असीं पीने आ खाने आ हरेक जीव दे विच, हरेक चीज दे विच जीव है।
जद तक गुरमुख प्यारियो गुरबाणी का अर्थ हरेक बंदा हरेक व्यक्ति जिथे लोट लगता है उथे ही शब्द की वरतों कर लेता है। गुरबाणी किसी जीव की हत्या करन नहीं कहती, किसी जीव का मन दिखाउन नू। गुरु महाराज तो फुलां दे विच ना चोला फस गया सी, हरगोबिंद पातशाह चोला लगन दे कारण फुल टुट गया सी, उत्थों भी मन बराग होया। गुरबाणी का फरमान है जेकर सूतक मनिया सब ते सूतक होए, जे मन लिया जावे ध्यान देना गल नू, जे मनिया जावे भी सूतक भाव जीव, जे मन लिया जावे तो हर थां ते साडी हत्थां ते भी चरम ने, ओ जरे जरे विच है कण कण विच है हर थां मौजूद है। इसे लिखे है जेकर सूतक मनिया सब तै सूतक होए, गोहे अते लकड़ी अंदर कीड़ा, गोहे दे विच भी कीड़ा है लकड़ी दे विच भी कीड़ा है, पर ओ कीड़ा अग्नि नूं पाउणा चाहुंदा है। पुराने बजुर्ग सन जदों बंदे दा संस्कार करदे उहदी अग्नि रख लैंदे, ढक के रख लैंदे। पुराने बजुर्गां दी कुछ कहावत सी, इहनूं गुरमुख वाले पासे गुरमत वाले पासे ना लाइओ कि मन मत पै जाऊं, समझाउण दा उस पंज भूतक शरीर दी अग्नि राख नूं ढक के रख दिंदे, उपर पत्थर धर दिंदे, फिर तड़के नूं पैड वेखदे वी कि पैड दे विच चलिया गया। सही है ना गल, ओह भूती दे विच कि जीव होया करदा है, जिहड़ा ओह लकड़ी दे विचों जल के ओह भूती दे विच जीवत है, ओह मरिया नहीं मच्चिया नहीं। ओह जीव ने लकड़ी दे विचों अग्नि नूं पाउण दी चाहना सी, जिस तरह आत्मा परमात्मा नूं पाउण दे लई है। परमात्मा शब्द आत्मा तो बिना बोलिया नहीं जाता, परमात्मा दे विच आत्मा समा जाती है, परमात्मा आत्मा विच बोली जाती है। पहला पानी जीओ है, सारे नूं पहला पानी है जीव, इहदे विच जीव है। पहला पानी जीओ है जित हरिया सब होए, ए जीव कैसा जीव है, जे असी पी लिए जल नूं छकदे आं कि साडे अंदर जाके ओह जीव मर जांदा है। गुरमुख प्यारिओ ओह जीव असी जल छकदे आं साडे अंदर जीवत रहिंदा है। जित हरिया सब कोए, सारी कुदरत नूं रुख सुक जांदे ने जदों मीह नहीं बरसा नहीं पैंदी ना, रुख सुक जांदे ने जद जल बरसदा है, कुदरत उपरों बरसदी है तां हरेक कुदरत हरी भरी हो जांदी है। ओ जीव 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 दे विच भी फर्क है, मास मास दे विच भी फर्क है, मास भैण भी है मास मां भी है, मास घर वाली भी है, मास मास दे विच फर्क है, जीव जीव च फर्क है। पानी विच जीव है कुदरत नूं हरा कर दिंदी है, जिहड़ा असीं बकरा जां मुर्गा वढ के सिखा लैंदे हां ओह जीव नूं असीं खत्म कर दिंदे हां। ओ आत्मा दुखी है, आत्मा दे नाल परमात्मा दुखी है, ए मनुखी शरीर दे कारज नहीं, मनुखी शरीर साधुआं संगत करके ना कुदरत नाल प्यार करो, कुदरत हरी भरी तां भाई साधुआं ने कुदरत नूं सामिया। अज दूजा भंडारा तकरीबन महीने दे अंदर अंदर महापुरशां ने ਆਪਣੇ ਗੁਰੂ ਲੋਕਾਂ ਦੀ ਯਾਦ ਨੂੰ ਤਾਜ਼ਾ ਕੀਤਾ ਹੈ। ਭਗਤ ਫਰੀਦ ਜੀ ਕਹਿੰਦੇ ਹੈ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ ਰੱਤੇ ਇਸ ਖੁਦਾਈ ਰੰਗ ਦੀਦਾਰ ਕੇ ਵਿਸਰਿਆ ਜਿਨ੍ਹਾਂ ਨਾਮ ਤੇ ਭੋਏ ਭਾਰ ਥੀਏ ਆਪ ਨੀਏ ਲੜਲਾਏ ਦਰ ਦਰਵੇਸ ਸੇ ਤਿੰਨ ਧੰਨ ਜਨੇਂਦੀ ਮਾਓ। ਇਹ ਜੀ ਮਹਾਂਪੁਰਸ਼ਾਂ ਨੂੰ ਜਨਮ ਦੇਣ ਵਾਲੀ ਮਾਂ ਨੂੰ ਵੀ
ਭਗਤ ਫਰੀਦ ਜੀ ਨੇ ਧੰਨ ਕਿਹਾ ਤੈਨੂੰ ਧੰਨ ਜਨੇਂਦੀ ਮਾਓ ਆਏ ਸਫਲ ਸੇ ਇਹਨਾਂ ਦਾ ਆਉਣਾ ਵੀ ਸਫਲ ਹੈ ਆਪ ਤਰੇ ਨੇ ਹੋਰ ਅਨੇਕਾਂ ਲੋਕਾਂ ਨੂੰ ਜਗਿਆਸੀਆਂ ਨੂੰ ਉਤਾਰ ਰਹੇ ਨੇ ਆਪਦੀ ਪਵਿੱਤਰ ਬਾਣੀ ਦੇ ਨਾਲ ਪਰਮੇਸ਼ਰ ਦੀ ਬਖਸ਼ੀ ਹੋਈ ਨਾਮ ਦਾ ਕਣਿਕਾ ਉਹਦੇ ਵਿੱਚੋਂ ਬੜੀ ਨਿਮਰਤਾ ਦੇ ਨਾਲ ਕਿਤਨੀ ਸਾਲ ਹੋ ਗਏ ਮੈਨੂੰ ਆਉਂਦੇ ਨੂੰ ਬਾਹਰ ਵੀ ਮਿਲਦੇ ਹਾਂ ਭੰਡਾਰਿਆਂ 'ਤੇ ਪਰ ਮੈਂ ਕਦੇ ਚਿਹਰੇ 'ਤੇ ਇਹਨਾਂ ਦੀ ਘਬਰਾਹਟ ਨਹੀਂ ਦੇਖੀ ਜਦ ਵੀ ਮਿਲਦੇ ਨੇ ਹੱਸ ਕੇ ਇੰਨੀ ਨਿਮਰਤਾ ਅਸੀਂ ਇਹਨਾਂ ਦੇ ਬੱਚਿਆਂ ਵਰਗਿਆਂ ਸਾਡੇ ਵੀ ਪੈਰਾਂ ਨੂੰ ਪੈਣਗੇ ਬੜਾ ਕਹੀਦਾ ਵੀ ਨਹੀਂ ਮਹਾਰਾਜ ਜੀ ਤੁਸੀਂ ਬਜ਼ੁਰਗ ਹੋ ਅਸੀਂ ਤੁਹਾਡੇ ਬੱਚੇ ਹਾਂ ਭਗਤ ਫਰੀਦ ਜੀ ਕਹਿੰਦੇ ਇਹੋ ਜਿਹੇ ਮਹਾਤਮਾ ਦਾ ਧਰਤੀ 'ਤੇ ਆਉਣਾ ਤੈਨੂੰ ਧੰਨ ਜਨੇਂਦੀ ਮਾਓ ਆਏ ਸਫਲ ਸੇ ਪਰਮ ਦਗਾਰ ਅਪਾਰ ਆਗਮ ਬੇਅੰਤ ਤੋਂ ਜਿੰਨੀ ਪ੍ਰਸ਼ਾਦਾ ਸੱਚ ਚੁੰਮਾ ਪੈਰ ਨੂੰ ਜਿਨ੍ਹਾਂ ਨੇ ਇਹੋ ਜਿਹੇ ਮਹਾਂਪੁਰਸ਼ਾਂ ਨੇ ਸੱਚ ਨੂੰ ਪਛਾਣਿਆ ਉਹ ਕਹਿਣ ਲੱਗੇ ਮੈਂ ਇਹਨਾਂ ਦੇ ਚਰਨਾਂ ਨੂੰ ਚੁੰਮਾ ਮੈਂ ਮੂੰਹ ਦੇ ਨਾਲ ਚੁੰਮਾ ਚਰਨ ਮੂੰਹ ਦੇ ਨਾਲ ਚਰਨਾਂ ਨੂੰ ਵਾਰ ਵਾਰ ਨਮਸਕਾਰ ਕਰਾਂ ਇਹਨਾਂ ਦੇ ਚਰਨਾਂ ਦੇ ਵਿੱਚੋਂ ਚਰਨਾਮਤ ਲੈ ਕੇ ਆਪਦਾ ਜੀਵਨ ਮਰਨਾ 84 ਦਾ ਗੇੜਾ ਖਤਮ ਕਰਾਂ ਚੁੰਮਾ ਚਰਨ ਮੂੰਹ ਤੇਰੀ ਪੰਨੇ ਖੁਦਾਏ ਤੂੰ ਬਖਸੰਦਗੀ ਸੇਖ ਫਰੀਦੈ ਖੈਰ ਦੀਜੈ ਬੰਦਗੀ ਸੇਖ ਫਰੀਦ ਜੀ ਕਹਿੰਦੇ ਮੈਨੂੰ ਇਹੋ ਜਿਹੇ ਮਹਾਤਮਾ ਕੋਲੋਂ ਐ ਅੱਲਾਹ ਤਾਲਾ ਐ ਖੁਦਾ ਐ ਵਾਹਿਗੁਰੂ ਐ ਰਾਮ ਮੇਰੇ 'ਤੇ ਕਿਰਪਾ ਕਰ ਮੈਨੂੰ ਇਹੋ ਜਿਹੇ ਮਹਾਤਮਾ ਦੀ ਸ਼ਰਨ ਦੇ ਵਿੱਚ ਭੇਜ ਜਿਹੜੇ ਆਪ ਪਹੁੰਚੇ ਹੋਣ ਔਰ ਮੈਨੂੰ ਵੀ ਰਸਤਾ ਵਿਖਾਲਣ ਅੱਜ ਕਲਯੁੱਗ ਦਾ ਸਮਾਂ ਆਪ ਜੀ ਨੇ 19 ਤਰੀਕ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਮਨਾਏ ਨੇ ਉਹਨਾਂ ਦਾ ਹੀ ਵੱਡਾ ਸਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਜਿਨ੍ਹਾਂ ਨੇ ਉਦਾਸੀ ਮਤ ਧਾਰਨ ਕੀਤਾ ਜਗਦਿਆਂ ਦੇ ਸਿਰ 'ਤੇ ਭਗਵਾਨ ਸ਼ੰਕਰ ਦੀਆਂ ਬਖਸ਼ੀਆਂ ਹੋਈਆਂ ਸੁਨਹਿਰੀ ਜੁਟਾਵਾਂ ਕੰਨ ਦੇ ਵਿੱਚ ਜਮਦਿਆਂ ਦੇ ਮੁੰਡਾ ਉਹ ਅਵਤਾਰ ਉਹਨਾਂ ਦੇ ਸੁਪੁੱਤਰਾਂ ਵੱਲੋਂ ਇਹ ਜੋ ਡੇਰਾ ਸਾਹਿਬ ਨੇ ਉਦਾਸੀ ਸੰਪਰਦਾਏ ਉਹਨਾਂ ਵੱਲੋਂ ਚਲਾਈ ਗਈ ਭਾਈ ਕਮਲਦਾਸ ਜਿਹਨੂੰ ਕਮਲੀਆ ਵੀ ਕਹਿੰਦੇ ਨੇ ਉਹਨਾਂ ਦੇ ਮੋਢਿਆਂ 'ਤੇ ਬਹਿ ਕੇ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਜਾਇਆ ਕਰਦੇ ਕਸ਼ਮੀਰ ਦੇ ਨਵਾਬ ਦਾ ਪੁੱਤਰ ਚੜ੍ਹਾਈ ਕਰ ਗਿਆ ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਕਸ਼ਮੀਰ ਦੇ ਵਿੱਚ ਪਹੁੰਚੇ ਹੋਏ ਸਨ ਨਵਾਬ ਨੇ ਬੜੇ ਕਾਜ਼ੀ ਮੁਲਾਣੇ ਬੁਲਾਏ ਬੜੇ ਯਤਨ ਕੀਤੇ ਬੜੇ ਕੁਰਾਨ ਦੀਆਂ ਆਇਤਾਂ ਹਦੀਸ ਦੇ ਸਿਪਾਰੇ ਬੜੇ ਸੁਣਾਏ ਪਰ ਉਹ ਬੱਚਾ ਜਿਉਂਦਾ ਨਾ ਹੋਇਆ ਪਤਾ ਲੱਗਿਆ ਕਿਸੇ ਵਜ਼ੀਰ ਨੇ ਦੱਸਿਆ ਐ ਰਾਜਨ ਤੀਰੀਆ ਸ਼ਹਿਰ ਦੇ ਅੰਦਰ ਇੱਕ ਖੁਦਾ ਨੂੰ ਮਿਲਿਆ ਹੋਇਆ ਜਮਨ ਜਦੀ ਜਟਰਾ ਧਾਰੀ ਤੇੜ ਕੇ ਲਕੱਲਾ ਨਗੋਟਾ ਸਰੀਰ ਦੇ ਉੱਤੇ ਬਹੂਤੀ ਮਲੀ ਹੈ ਇਹਨੇ ਸ਼ਹਿਰ ਦੇ ਵਿੱਚ ਆਇਆ ਤੂੰ ਕਿਹਨੂੰ ਭਾਲਦਾ ਫਿਰਦਾ ਇਹ ਕਾਜੀ ਮਿਲਾਣੇ ਇਹ ਤਾਂ ਮਾਇਆ ਕਾਰਨ ਵਿਦਿਆ ਵੇਚੇ ਜਨਮ ਅਵਿਰਥਾ ਜਾਈ ਵਿਆਸ ਨਾਥ ਸੁੱਖੋ ਕਹਿੰਦੇ ਪੂਸੋ ਜਾਈ ਬਾਣੀ ਕਹਿੰਦੀ ਹੈ ਇਹ ਤਾਂ ਵਿਦਿਆ ਕਾਰਨ ਮਾਇਆ ਵੇਚਣ ਵਾਲੇ ਨੇ ਇਹਨਾਂ ਤੋਂ ਕੀ ਚਾਹੁੰਦੇ ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਨਮਸਕਾਰ ਕੀਤੀ ਗਰੀਬ ਨਿਵਾਜ ਸਾਡੇ ਰਾਜੇ ਦਾ ਇਕਲੌਤਾ ਬੇਟਾ ਅਕਾਲ ਚਲਾਉਣਾ ਕਰ ਗਿਆ ਰਾਜਾ ਬੜਾ ਧਰਮੀ ਹੈ ਆਪ ਕਿਰਪਾ ਕਰੋ ਮਹਿਲਾਂ ਚੱਲੋ ਚੱਲ ਕੇ ਬੱਚੇ 'ਤੇ ਕਿਰਪਾ ਕਰੋ ਜੇ ਆਪ ਜੀ ਦੀ ਸਮਝ ਵਿੱਚ ਆਏ
ਤਾਂ ਬੱਚੇ ਨੂੰ ਸਵਾਸ ਬਖਸ਼ੋ। ਸਮਾਂ ਮੇਰਾ ਇੱਕ ਦੋ ਮਿੰਟ ਰਹਿ ਗਿਆ। ਬਾਬਾ ਸ਼੍ਰੀ ਚੰਦਰ ਮਹਾਰਾਜ ਜੀ, ਬਾਬਾ ਕਮਲ ਦਾਸ ਜੀ ਨੇ ਕਹਿੰਦੇ ਚਲੋ ਆਏ ਹਾਥੀ ਲੈ ਕੇ, ਹਾਥੀ ਤੇ ਸਜੋ। ਕਹਿੰਦੇ ਆ ਸਾਡੀ ਕਮਲੀ ਹਾਥੀ ਤੇ ਧਰ ਦਿਓ, ਅਸੀਂ ਫੇਰ ਚੜ੍ਹਦੇ ਹਾਂ। ਜਿਉਂ ਹੀ ਕਮਲੀ ਧਰੀ, ਯਾਨੀ ਨਰਾਇਣ ਸਿੰਘ ਮਜੰਗਾ ਵਾਲਾ ਲਿਖਦਾ, ਕਹਿੰਦਾ ਡੇਢ ਡੇਢ ਫੁੱਟ ਹਾਥੀ ਧਰਤੀ ਦੇ ਵਿੱਚ ਧੱਸ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ ਇਹ ਤੇਰਾ ਹਾਥੀ ਸਾਡੀ ਕਮਲੀ ਨਹੀਂ ਚੱਕ ਸਕਿਆ, ਤੂੰ ਲੈ ਕੇ ਚੱਲ, ਮੈਂ ਆਇਆ ਤੇਰੇ ਮਹਿਲਾਂ ਦੇ ਵਿੱਚ। ਬਾਬੇ ਕਮਲ ਦਾਸ ਦੀ ਕਰੀ ਸਵਾਰੀ ਪਹੁੰਚੇ ਕਸ਼ਮੀਰ ਦੇ ਬਾਦਸ਼ਾਹ ਦੇ ਮਹਿਲਾਂ ਦੇ ਅੰਦਰ। ਰੋਣ ਬੈਣ ਪੈ ਰਹੇ ਨੇ, ਕਹਿੰਦੇ ਕਿਸੇ ਕਾ ਬੱਚਾ, ਬੱਚਾ ਜਿਹੜੇ ਮੰਜੇ 'ਤੇ ਪਾਇਆ ਸੀ ਇਸਲਾਮ ਧਰਮ ਵਾਲੇ, ਮੰਜੇ ਤੋਂ ਥੱਲੇ ਲਾਹ ਕੇ ਜਾਂ ਕੋਈ ਬੰਦਾ ਮ੍ਰਿਤੂ ਹੋ ਜੇ ਉਹਨੂੰ ਮੰਜੇ 'ਤੇ ਨਹੀਂ ਰੱਖਦੇ, ਧਰਤੀ 'ਤੇ ਲਟਾ ਦਿੰਦੇ ਨੇ। ਧਰਤੀ 'ਤੇ ਲਟਾਇਆ ਪਿਆ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਸਿਰ ਵੱਲ ਬੈਠੇ, ਕਹਿੰਦੇ ਰਾਮ ਬੋਲ। ਉਹ ਬੋਲਿਆ ਨਾ, ਦੁਬਾਰੇ ਫਿਰ ਕਿਹਾ ਉਹ ਬੱਚੇ ਰਾਮ ਬੋਲ। ਤੀਜੀ ਵਾਰ ਕਹਿਣ ਦੀ ਦੇਰ ਸੀ, ਤਿੰਨ ਜਨਮਾਂ ਦੇ ਪਿਛਲੇ ਪਰ ਕਰਮ, ਅਗਲੇ ਕਰਮ ਔਰ ਜਿਹੜੇ ਭਵਿੱਖਤ ਕਰਮ, ਤਿੰਨੇ ਕੱਟ ਦਿੱਤੇ। ਜਿਵੇਂ ਭਗਤ ਕਬੀਰ ਜੀ ਨੇ ਇੱਕ ਕੋਹੜੀ ਨੂੰ ਕਿਹਾ ਸੀ ਲੋਈ ਨੇ ਤੈਨ ਮਰੀ ਰਾਮ ਕਹਿੰਦੇ, ਭਗਤ ਕਬੀਰ ਜੀ ਕਹਿੰਦੇ ਨਾਰਾਜ਼ ਹੋ ਗਏ ਲੋਈ ਨਾਲ, ਕਹਿੰਦੇ ਰਾਮ ਇੰਨਾ ਸਸਤਾ ਹੈ, ਤਿੰਨ ਵਾਰੀ ਕਹਾਉਣੀ ਹੈ, ਇਹ ਤਾਂ ਇੱਕ ਵਾਰੀ ਕਹਾਏ ਲੋੜਾ ਹੈ, ਸਾਡੇ 'ਤੇ ਅਸਰ ਕਾਹਤੇ ਨਹੀਂ ਹੁੰਦਾ। ਕਈਆਂ ਨੂੰ ਲੰਘਿਆ, ਸਦੀਆਂ ਲੰਘੀਆਂ, ਤੋਂ 50-50 ਸਾਲ ਦੇ ਮੈਂ ਦੇਖਿਆ ਵੀ ਗੁਰਦੁਆਰਿਆਂ 'ਚ ਮੱਥੇ ਟੇਕਦੇ ਨੇ, ਡੇਰਿਆਂ ਜਾਂਦੇ ਨੇ, ਮਹਾਜਨਾਂ ਜਾਂਦੇ ਨੇ, ਮੰਦਰਾਂ ਜਾਂਦੇ ਨੇ, ਅਸਰ ਕਿਉਂ ਨਹੀਂ? ਜਾਂ ਬਾਹਰ ਨਿਕਲਦੇ ਨੇ ਚੁਗਲੀ, ਬਾਹਰ ਨਿਕਲਦੇ ਨੇ ਇੱਕ ਦੂਜੇ ਦੀ ਨਿੰਦਿਆ, ਕਹਿੰਦੇ ਅਗਲੇ ਦੀ ਮੱਝ ਚਰੀ ਜਾਏ ਮੇਰਾ ਧਲਿਆਰਾ ਵਗ ਜੂ, ਕੋਈ ਗੱਲ ਨਹੀਂ। ਆਹ ਹਾਲ ਅੱਜ ਸੰਸਾਰ ਦਾ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੇ ਉਸ ਨਵਾਬ ਦੇ ਪੁੱਤਰ ਨੂੰ ਜਿੰਦਾ ਕੀਤਾ। ਇੰਨੀ ਚੜ੍ਹ ਮੱਚੀ ਕਸ਼ਮੀਰ ਦੇ ਅੰਦਰ, ਦੁਨੀਆ ਹਾਰ ਲੈ ਕੇ ਬਾਬੇ ਸ਼੍ਰੀ ਚੰਦਰ ਦੇ ਸਵਾਗਤ ਨੂੰ ਜਦ ਗੇਟ 'ਤੇ ਬਾਹਰ ਨਿਕਲਣ ਲੱਗੇ, ਧੱਕਾ ਪੈਣ ਲੱਗ ਗਿਆ ਸੰਗਤਾਂ ਦਾ ਕਿ ਖੁਦ ਪਰਮੇਸ਼ਰ, ਖੁਦ ਅੱਲਾ ਇਹ ਧਰਤੀ 'ਤੇ ਆਇਆ, ਜਿਹਨੇ ਕਿ ਸਾਡੇ ਬਾਦਸ਼ਾਹ ਦਾ ਪੁੱਤਰ ਜਿੰਦਾ ਕੀਤਾ। ਆਓ ਉਹ ਗੱਦੀ, ਉਹ ਮਹਾਤਮਾ, ਉਹ ਸੰਪਰਦਾਇ, ਉਹ ਸੰਪਰਦਾਇ ਦੇ ਮੁਖੀ ਉਹਨਾਂ ਮਹਾਂਪੁਰਸ਼ਾਂ ਨੇ, ਧੰਨ ਧੰਨ ਸਵਾਮੀ ਆਤਮ ਆਨੰਦ ਮਹਾਰਾਜ ਜੀ, ਜਿਨ੍ਹਾਂ ਦਾ ਬੜੀ ਰਹਿਮਤ ਹੈ ਮਾਲਕ ਦੀ, ਮੇਰੇ ਪਰਮ ਮਿੱਤਰ ਵੀ ਨੇ ਔਰ ਮੇਰੇ ਤੋਂ ਵੱਡੇ ਵੀ ਨੇ, ਸਵਾਮੀ ਰਮੇਸ਼ਰ ਆਨੰਦ ਮਹਾਰਾਜ ਜੀ ਰਣੀਆਂ ਵਾਲੇ, ਇਹਨਾਂ ਦਾ ਵੀ ਕੁਟਾਂ ਕੁਟਾਂ ਦਾ ਧੰਨਵਾਦ। ਹੇ ਅਰਜੁਨ, ਜੋ ਗੁਰੂ ਕਾ ਭਗਤ ਹੈ, ਜੋ ਗੁਰੂ ਕਾ ਸਿਮਰਨ ਕਰਤਾ ਹੈ, ਸੇਵਾ ਕਰਤਾ ਹੈ, ਫਿਰ ਉਸੇ ਮਨੁੱਖ ਸਰੀਰ ਮਿਲਤਾ ਹੈ। ਜਿਸਨੇ ਸਿਮਰਨ ਕੀਆ, ਸੇਵਾ ਕੀਆ, ਫਿਰ ਮਨੁੱਖ ਸਰੀਰ ਮਿਲੇਗਾ। ਭਗਵਾਨ ਕ੍ਰਿਸ਼ਨ ਆਪਣੇ ਮੁਖੋਂ ਕਹਾ ਅਰਜੁਨ ਸੇ, ਔਰ ਗੁਰੂ ਗ੍ਰੰਥ ਸਾਹਿਬ ਵੀ ਪ੍ਰੂਫ ਕਰਤੇ ਹੈ ਕਿ ਜੋ ਸਿਮਰਨ ਕਰੇਗਾ, ਸੇਵਾ ਕਰੇਗਾ, ਫਿਰ ਸੇ ਮਨੁੱਖ ਸਰੀਰ ਮਿਲੇਗਾ, ਨਹੀਂ ਤੋ ਨਹੀਂ ਮਿਲੇਗਾ, ਪਸ਼ੂ ਜੋਨੀ ਮੇ ਚਲਾ ਜਾਏਗਾ। ਕਹਤੇ ਮਨੁੱਖ ਜੋਨੀ ਕੇ ਬਾਅਦ ਮਨੁੱਖ ਜੋਨੀ ਨਹੀਂ ਮਿਲੇ ਤੋ ਕਹਤੇ ਬਹੁਤ ਬੜੀ ਹਾਨੀ, ਲੱਖਾਂ ਕੀ ਹਾਨੀ ਹੋ ਜਾਏ, ਕਰੋੜਾਂ ਕੀ ਹਾਨੀ ਹੋ ਜਾਏ, ਬੰਦਾ ਮਰ ਜਾਤਾ ਹੈ। ਲੇਕਿਨ ਮਨੁੱਖੋਂ ਕੋ ਸੰਤ ਮਹਾਤਮਾ ਕਹਤੇ ਮਨੁੱਖੋ, ਅਗਰ ਮਨੁੱਖ ਜੋਨੀ ਮਨੁੱਖ ਸਰੀਰ ਛੋੜ ਕਰਕੇ ਪਸ਼ੂ ਸੋਨੀ ਜੋਨੀ ਮਿਲ ਜਾਏ, ਬਹੁਤ ਬੜੀ ਹਾਨੀ, ਕਰੋੜਾਂ ਕੇ ਹਾਨੀ ਸੇ ਵੀ ਬਹੁਤ ਗੁਣਾ ਹਾਨੀ ਹੈ। ਇਸ ਲਈ ਹਮਾਰੇ ਗੁਰੂ ਜੀ ਕਹਤੇ ਹੈ, ਗੁਰੂ ਗ੍ਰੰਥ ਸਾਹਿਬ ਮੈਂ ਲਿਖਾ ਹੈ, ਯਾ ਜਨਮ ਕੋ ਸੰਵਾਰ ਲੈ, ਆਪ ਸੰਵਾਰੇ ਤੋ ਮੈਂ ਮਿਲੂੰ, ਮੈਂ ਮਿਲਿਆ ਸੁਖ ਹੈ, ਜੋ ਤੂੰ ਮੇਰਾ ਹੋ ਰਹਿ ਸਭ ਜਗ ਤੇਰਾ। ਕਹਤੇ ਤੂੰ ਮੇਰਾ ਹੋ ਜਾ, ਭਗਵਾਨ ਕ੍ਰਿਸ਼ਨ ਕਹਤੇ ਅਰਜੁਨ ਮੇਰਾ ਹੋ ਜਾ, ਮੇਰਾ ਭਗਤੀ ਕਰ,
मेरा सुमरन कर, फिर तुमको दुख नहीं होगा। जो भूत को पूछता है भूत लोग जाता है, पितर को पूछता है पितर लोग जाता है, देवी की उपासना करता है देव लोग जाता है, जो गुरु का सुमरन करता है वह मोक्ष वैकुंठ जाता है। ये परम सत्कार जो स्वामी आत्मानंद जी महाराज जिहड़े कि साल दे विच दो तीन वारी संत समागम करवाते हैं अपने गुरुजनों की जात दे विच, और इन्हां दा जिहड़ा सुभा है बड़ा ही शीतल बड़ा ही निम्रता दे पुंज, क्योंकि संतां महापुरशां दा जिहड़ा संसार दे विच आउणा हुंदा है तां तां बंदी छोड़। सतगुरु ईश्वरदास जी महाराज कहिंदे ने संत आए कि इस जहान अंदर पापी जीवां नूं पार लंघांदे हैं, शरण आए नूं गुरु जी रख लैंदे ज्ञान योग दा रंग चढ़ांदे, क्योंकि इन्हां महापुरशां दी शरण विच जो भी आ जांदा है, संत शरण जो जन पड़े सो जन उदरण हार, संत की निंदिया नानका बहुर बहुर अवतार। जिन्होंने भी अजिहे महापुरशां दी तुहाडा नगर बड़ा ही धनता दे योग है, आचार्य गरीबदास जी कहते हैं कि जिस पिंड विच जिस शहर विच कस्बे दे विच कोई संत महापुरश नहीं ना ना ही कोई जल का प्रबंध होवे, कहिंदे उत्थे रहना नहीं छड़ दो उसनूं, गरीब जिस मंडप साधु नहीं नदी नहीं गुंजार, तज हंसा वो देसड़ा जम की मोटी मार। ये नगर बहुत ही धनता दे योग है, जिथे कि कई सौ साल तो इस डेरा साहब की स्थापना हुई, वो डेरा जिसके बारे संत हरपाल दास जी महाराज ने दसा सी कि उदासीन मत का यह डेरा है, बाबा श्री चंद महाराज का जो चलाया होया यह भेख है, तो इतने अनेक ही महापुरशा ने जप और तप किया। शास्त्रां च लिखा है कि जिस स्थान के उपर बैठ के कोई भी गुरमुख प्यारा जप तप करता है तो कहिंदे उहदा प्रभाव जिहड़ा है 10 किलोमीटर तक है, जबकि इन्नी खिच पै जाती है। तो ऐसे ही ये तुहाडा नगर है जो कि धनता दे योग है, जिस तरह के महाराज ने दसिया है कि सत्संग दे विच असीं जदों भी आते हाँ सानू कोई ना कोई चीज़ नूं ग्रहण करके लैके जाना चाहिए है। महंत स्वामी आत्मानंद जी महाराज जी ने 48 घंटे निरंतर नाम बाणी का प्रवाह, क्योंकि माड़ू गंगा नाम की संतन दई बहाए, पाप पहाड़ों भन के दिए समुद्र मलाए। जिस प्रकार भागीरथी गंगा तुसी हरिद्वार वगैरह देखी है जाके बड़ी तेज रफ्तार होंदी है, बड़े बड़े पत्थर बड़े बड़े दरख्तों नूं कहिंदे सौण दे महीने जाओ तो बहा के लै जाती है, उसी प्रकार ही जिहड़ी महापुरशां ने यह नाम रूपी गंगा स्वामी आत्मानंद जी ने बहाई है 48 घंटे हो गए, माड़ू गंगा नाम की संतन दई बहाए, पाप पहाड़ों भन के साडे अनेक ही जन्मां दे कीते हुए जिहड़े पाप हन, तां इस कथा नूं सुन के गुरबाणी नूं सुन के हर की कथा कहानी है कोई मीत सुना भी, सहज कथा प्रभु की अत मीठी बिरले काहो नेत्रों दिखी। ते सानू इस तरह के स्थान के उपर आके कुछ ना कुछ ग्रहण करके लैके जाना है, एक ही शब्द ही, जिस तरह के साडे परम पूज्य स्वामी आत्मानंद जी महाराज हन, इन्हों का 3 दिन का समागम, इन्होंने 3 दिन कहा कि भाई एक भी गल न लड़ बन के लैके जायो, ध्यान ना सुनना, बीबिया ध्यान देन भाई ध्यान देन। स्वामी जी महाराज का 3 दिन का समागम है, तो महाराज ने रोज संगत को कहना मेरा एक भी शब्द लड़ बन के जायो, तो उस नगर का एक बंदा
ਓਟ ਟਕਾ ਲੈ ਧੂੜੀ ਚੱਕ ਮਸਕਤ ਲਾ ਲੈ ਵਿਗੜੀ ਤਕਦੀਰ ਬਣਾ ਲੈ ਗੋਬ ਦੇਣਗੇ ਤਿਆਗ ਦੇਮ ਸੰਗੀਆਂ ਦੀ ਤਾਣੀ ਤੂੰ ਸਾਧੂਆਂ ਦਾ ਸੰਗ ਕਰ ਲੈ ਤੇਰੀ ਮੁੱਕ ਜੁਗਾਂ ਦੀ ਆਉਣੀ ਜਾਣੀ ਤੂੰ ਸਾਧੂਆਂ ਦਾ ਸਵਾਮੀ ਜੀ ਤਾਰ ਦੇਣਗੇ ਮੰਤਰ ਜਾ ਮਾਰ ਦੇਣਗੇ ਕਾਰਜ ਸਭ ਸਾਰ ਦੇਣਗੇ ਮੁੱਕ ਜਾਣਗੇ ਸਭ ਜੰਮਣ ਮਰਨ ਵਾਲੇ ਜਿਹੜੇ ਤੂੰ ਸਾਧੂਆਂ ਦਾ ਸੰਗ ਕਰ ਲੈ ਕੱਟੇ ਜਾਣਗੇ ਚੁਰਾਸੀਆਂ ਦੇ ਗੇੜੇ ਤੂੰ ਸਾਧੂਆਂ ਦਾ ਸੰਤਾਂ ਦੀ ਸੰਗਤ ਚੰਗੀ ਮਿਲਦੀ ਹਰ ਵਸਤੂ ਮੰਗੀ ਐਵੇਂ ਕਿਉਂ ਕੱਟਦੇ ਤੰਗੀ ਲਾਰ ਲੱਗ ਜਾ ਤੈਨੂੰ ਇਹੋ ਜਿਹਾ ਵਖਤ ਨੀ ਚਾਹੁਣਾ ਜੇ ਸਾਧੂਆਂ ਦਾ ਸੰਗ ਕਰ ਲੈ ਫਿਰ ਪੌਣਾ ਨੀ ਚੁਰਾਸੀਆਂ ਚ ਪੌਣਾ ਜੇ ਤੂੰ ਸਾਧੂਆਂ ਦਾ ਘਟੀਆ ਜਿਹਾ ਕੰਮ ਕਰੇ ਨਾ ਭਾਈਆਂ ਦੇ ਸੰਗ ਲੜੇ ਨਾ ਸੰਗਤ ਬਿਨ ਰੰਗ ਜੜੇ ਨਾ ਸੋਚ ਲੈ ਮਨਾ ਕਾਨੂੰ ਘੁੰਮ ਦਾ ਲਲਾਰੀਆਂ ਦੇ ਵੇੜੇ ਤੂੰ ਸਾਧੂਆਂ ਦਾ ਸੰਗ ਕਰ ਲੈ ਕੱਢੇ ਜਾਣਗੇ ਚੁਰਾਸੀਆਂ ਦੇ ਗੇੜੇ ਤੂੰ ਸਾਧੂਆਂ ਦਾ ਸਵਾਮੀ ਆਤਮਾਨੰਦ ਜੀ ਦੀ ਦੇਖ ਰੇਖ ਹੇਠ ਚੱਲ ਰਹੇ ਸਮਾਗਮਾਂ ਮੌਕੇ ਸਵਾਮੀ ਰਵੀਸ਼ਵਰਾਨੰਦ ਜੀ ਰਣੀਆ ਮੰਤ ਹਰਪਾਲ ਦਾਸ ਜੀ ਚੋਮੋ ਬਾਬਾ ਜਗਦੀਪ ਦਾਸ ਜੀ ਕਲੇਰਾਂ ਮੰਤ ਰੈਂਕਮਣੀ ਲਛਾਵਦੀ ਮੰਤ ਨਰਾਇਣ ਦਾਸ ਜੀ ਘਨੌਰੀ ਮੰਤ ਪ੍ਰੇਮ ਦਾਸ ਜੀ ਢਿਲਮਾ ਮਹੰਤ ਬਿਅੰਤ ਦਾਸ ਜੀ ਗੋਬਿੰਦਗੜ੍ਹ ਮੰਤ ਪਵਨ ਦਾਸ ਜੀ ਸ਼ੇਰਪੁਰ ਮੰਤ ਠਾਕੁਰ ਦਾਸ ਜੀ ਖੇੜੀ ਮੰਤ ਪ੍ਰੇਮ ਦਾਸ ਜੀ ਲੱਡਾ ਮੰਤ ਰਾਮਦਾਸ ਜੀ ਜੌਲਾਂ ਸੰਤ ਗੁਰਨਾਮ ਦਾਸ ਜੀ ਜੌਲਾਂ ਮੰਤ ਮਨਿੰਦਰਪੁਰੀ ਟਿੱਬਾ ਮੰਤ ਸਵਰਨ ਦਾਸ ਜੀ ਮੋਮਨਾਬਾਦ ਮੰਤ ਹੰਸ ਦਾਸ ਜੀ ਅਲਾਲ ਸਮੇਤ ਅਨੇਕਾਂ ਮਹਾਂਪੁਰਸ਼ ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸੋਚ ਸੋਚ ਮੂੰਹੋਂ ਗੱਲ ਕੱਢਦੇ ਸਾਧੂ ਕਦੇ ਪੋਲਾ ਨੀ ਬਚਨ ਛੱਡਦੇ ਸਾਧੂ ਕਦੇ ਪੋਲਾ ਨੀ ਬਚਨ ਛੱਡਦੇ ਸਾਧੂਆਂ ਦੀ ਬੋੜ ਦਾ ਨਾ ਕਰਤਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ ਪੁੱਤਰਾਂ ਦੇ ਦੀਵੇ ਘਰਾਂ ਚ ਜਗਾਵਦੇ ਪੁੱਤਰਾਂ ਦੇ ਦੀਵੇ ਘਰਾਂ ਚ ਜਗਾਵਦੇ ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਤਾਬ ਖਾਉਂਦੇ ਪੁੱਲੀ ਹੋਈ ਲਕਾਈ ਨੂੰ ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ ਤਪਦੇ ਦਿਲਾਂ ਨੂੰ ਤਪਦੇ ਦਿਲਾਂ ਨੂੰ ਸਾਧੂ ਦਿੰਦੇ ਥਾਰ ਦੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ ਸਾਧੂਆਂ ਨੂੰ ਪਾਉਂਦਾ ਨੀ ਪ੍ਰੇਮ ਦਾ ਪਟੋਲਾ ਤੇਰਾ ਸੇਵਕਾਨੇ ਪ੍ਰੇਮ ਦਾ ਪਟੋਲਾ ਤੇਰਾ ਸੇਵਕਾਨੇ ਸੇਵਕਾਨੀ ਸੇਵਾ ਨਾ ਸੇਵਕਾਨੀ ਸੇਵਾ ਸੇਵਕ ਤੋਂ ਸੰਤੋਖ
सेवक को संतोखई जो संच लाया सेवका सेवा मन जूरे न सेवका सेवा बोलना जी वाहे गुरु जी वाहे गुरु जी। ये काल पुरखा
ਖਾਲਸਾ ਜੀ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੇ ਗੁਰੂ ਚਰਨਾਂ ਕਮਲਾਂ ਪਾਸਤ ਦਾਸ ਦੇਵ ਜੀ ਚੌਧਰੀ ਮਹਾਰਾਜ ਸਤਿਗੁਰੂ ਪਾਤਸ਼ਾਹ ਜੀਓ ਸਵਾਮੀ ਚਿਤਾਨੰਦ ਜੀ ਸਵਾਮੀ ਗੁਰਿੰਦਾਨੰਦ ਜੀ ਸਵਾਮੀ ਕੇਵਲਾਨੰਦ ਜੀ ਆਪ ਜੀ ਦੇ ਤੱਕ ਅਸਫਾਇਆ ਕੁਟੀਆ ਸਾਹਿਬ ਵਿਖੇ ਸਵਾਮੀ ਆਤਮਾਨੰਦ ਜੀ ਦੀ ਪ੍ਰੇਰਨਾ ਦਾ ਸਦਕਾ ਸਮੂਹ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਵਾਮੀ ਕੇਵਲਾਨੰਦ ਜੀ ਸਲਾਨਾ ਮੁੱਖ ਮਨਸੀ ਮੁੱਖ ਰੱਖਦੇ ਮਹਾਰਾਜ ਸੱਚੇ ਪਾਤਸ਼ਾਹ ਜੋ ਪਾਸੋ ਰੋਜ਼ ਤੋਂ ਲੈ ਕੇ ਆਪ ਜੀ ਦੀ ਰੱਬੀ ਬਾਣੀ ਅਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਾਰੰਭ ਕੀਤੇ ਗਏ ਸਨ ਮਹਾਰਾਜ ਸੱਚੇ ਪਾਤਸ਼ਾਹ ਦੇ ਜਿਸ ਦੇ ਆਸ ਟਾਈਮ ਆਪ ਜੀ ਦੀ ਕਿਰਪਾ ਦੇ ਨਾਲ ਬਾਣੀ ਆਪ ਤੋਂ ਮੱਧ ਤੋਂ ਅੰਤ ਤੱਕ ਪੜ੍ਹ ਕੇ ਸੁਣਨ ਦਾ ਸੰਦੇਹ ਭੋਗ ਪਾਏ ਜਾ ਚੁੱਕੇ ਹਨ ਗੁਰੂ ਗਰੀਬ ਨੂੰ ਅੱਜ ਆਪ ਜੀ ਦੀ ਬਾਣੀ ਪੜ੍ਹਦੇ ਹਨ ਸੇਵਾ ਕਰਦੇ ਹਨ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਈਆਂ ਆਪ ਦੇ ਜਾਣ ਵਿੱਚ ਸਮਝ ਕੇ ਵਾਹਨ ਕਰਨਾ ਕਿ ਤੁਸੀਂ ਸਪਾਇਟ ਬਾਣੀ ਪੜ੍ਹਨ ਦੀ ਸੇਵਾ ਕਰਨ ਦੀ ਸਮੰਤ ਬੁੱਧੀ ਬਖਸ਼ਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਨਗਰ ਖੜੇ ਤੇ ਮੇਹਰ ਪ੍ਰਿਆਤ ਰੱਖਣਾ ਤੰਦਰੁਸਤੀਆਂ ਬਖਸ਼ਣੀਆਂ ਚੜ੍ਹਦੀਆਂ ਕਲਾ ਰੱਖਣੀਆਂ ਅੰਗ ਸੰਗ ਰਹਿ ਕੇ ਸਹਾਇਤਾ ਕਰਨੀ ਗੁਰੂ ਗਰੀਬ ਨੂੰ ਆ ਕੇ ਮਾਲ ਸੁਖ ਧਰਮ ਵਿੱਚ ਵਾਧੇ ਕਰਨੀ ਚੜ੍ਹਦੀਆਂ ਕਲਾ ਰੱਖਣੀਆਂ ਗੁਰੂ ਗਰੀਬ ਨੂੰ ਆ ਕੇ ਜੋ ਮਾਈ ਭਾਈ ਆਪ ਦੇ ਦਰਬਾਰ ਤੇ ਬੇਅੰਤ ਮਾਇਆ ਲੈ ਕੇ ਭੰਡਾਰਿਆਂ ਲਈ ਰਸਤਾ ਲੈ ਕੇ ਦੇਖਣ ਲਈ ਰਸਤਾ ਲੈ ਕੇ ਹਾਜ਼ਰ ਹੋਏ ਸਭ ਦੀਆਂ ਹਾਜ਼ਰੀਆਂ ਦਾ ਪ੍ਰਵਾਨ ਕਰਨੀਆਂ ਕਦਮ ਕਦਮ ਚੱਲਿਆ ਲੈ ਕੇ ਤੇ ਲਾਉਣਾ ਸੇਵਕਾਂ ਵੱਲੋਂ ਆਪ ਜੀ ਨੂੰ ਬਖਸ਼ੀ ਦਾਤ ਰਾਮ ਪ੍ਰਸਾਦ ਦੇਖ ਸਕਦੇ ਆਪ ਦੇ ਦਰਬਾਰ ਵਿੱਚ ਹਾਜ਼ਰ ਹੈ ਆਣਕ ਪ੍ਰਕਾਰ ਭੋਜਨ ਬਣਦੀਏ ਬਹੁਤ ਮਿੰਜਲ ਮਿਸ਼ਰਾਏ ਅੱਜ ਅਸੀਂ ਬਾਬਾ ਕੇਵਲਾਨੰਦ ਜੀ ਦੀ 56ਵੀਂ ਵਰਸੀ ਨਗਰ ਪੰਚਾਇਤ ਔਰ ਨਗਰ ਨਿਵਾਸੀਆਂ ਵੱਲੋਂ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ ਸੰਤ ਆਤਮਾਨੰਦ ਜੀ ਸਰਸਵਤੀ ਹੇਠ ਅੱਜ ਪਿੰਡ ਕਠਾਲਾ ਵਿਖੇ ਡੇਰਾ ਕੁਟੀਆ ਸਾਹਿਬ ਵਿਖੇ ਸੰਤ ਕੇਵਲਾਨੰਦ ਜੀ ਦੀ 56ਵੀਂ ਵਰਸੀ ਬੜੀ ਧੂਮਧਾਮ ਨਾਲ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਈ ਗਈ ਇਸ ਵਿੱਚ ਬਹੁਤ ਦੂਰੋਂ ਦੂਰੋਂ ਸੰਤ ਮਹਾਤਮਾ ਪੁੱਜੇ ਨੇ ਉਹਨਾਂ ਦਾ ਅਸੀਂ ਬਹੁਤ ਪਿੰਡ ਵੱਲੋਂ ਸਵਾਮੀ ਜੀ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਵਰਸੀ 'ਤੇ ਪਹੁੰਚੇ ਨੇ ਕਿ ਮਹੰਤ ਆਤਮਾਨੰਦ ਜੀ ਦੀ ਸਰਪ੍ਰਸਤੀ ਹੇਠ ਨਗਰ ਨਿਵਾਸੀਆਂ ਬਣੀਓ ਇਲਾਕਾ ਨਿਵਾਸੀਆਂ ਬਣੀਓ ਸੰਤ ਬਾਬਾ ਕੇਵਲਾਨੰਦ ਜੀ ਦੀ 56ਵੀਂ ਵਰਸੀ ਨੂੰ ਮੁੱਖ ਰੱਖਦਿਆਂ ਹੋਇਆਂ ਪਰਸੋਂ ਰੋਜ਼ ਤੋਂ ਲੈ ਕਰਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਦੂਰੋਂ ਦੂਰੋਂ ਮਹਾਂਪੁਰਸ਼ ਮਹਾਮੰਡਲੇਸ਼ਵਰ ਪਹੁੰਚੇ ਜਿਨ੍ਹਾਂ ਦੇ ਪ੍ਰਵਚਨ ਸੁਣ ਕੇ ਸਾਰੀਆਂ ਸੰਗਤਾਂ ਨੇ ਆਨੰਦ ਮਾਣਿਆ ਦੂਰੋਂ ਦੂਰੋਂ ਇਲਾਕੇ ਦੇ ਵਿੱਚੋਂ ਸੰਗਤਾਂ ਪਹੁੰਚੀਆਂ ਸਾਰੀਆਂ ਸੰਗਤਾਂ ਦਾ ਮਹੰਤਾਂ ਦਾ ਸੰਤਾਂ ਦਾ ਨਗਰ ਨਿਵਾਸੀਆਂ ਵੱਲੋਂ ਗੱਦੀ ਨਛੀਨ ਮਹੰਤ ਆਤਮਾਨੰਦ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਸਾਰੀਆਂ ਸੰਗਤਾਂ ਨੂੰ ਜੀਓ ਆਏ ਆਖਿਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬੀਬੀ ਅਤੇ ਸੇਵਾਦਾਰਾਂ ਵੱਲੋਂ ਤਿਆਰ ਕੀਤੇ ਗੁਰੂ ਕੇ ਲੰਗਰ ਸਾਰੇ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਇਕੱਠੇ ਵੜ ਕੇ ਛਕਿਆ ਅਤੇ ਸਵਾਮੀ ਆਤਮਾਨੰਦ ਜੀ ਮਹਾਰਾਜ ਸਮੁੱਚੇ ਨਗਰ ਨਿਵਾਸੀ ਨਗਰ ਪੰਚਾਇਤ ਵੱਲੋਂ ਆਏ ਮਹਾਂਪੁਰਸ਼ਾਂ ਦੀ
पंगत पूजा भी की। मन लोचदा तरस दिया अखियां तेरिया दीदारिया, मन लोचदा तरस दिया अखियां तेरिया दीदारिया, मन लोचदा तरस दिया अखियां तेरिया दीदारिया, मन लोचदा तरस दिया।